ਅਸਲਾਮ ਅਲੈਕੁਮ ਦੋਸਤੋ, ਤੁਸੀਂ ਵੇਖ ਰਹੇ ਹੋ ਪਾਕ ਪੰਜਾਬ ਟੀ ਵੀ ਅਤੇ ਮੈਂ ਹਾਂ ਤੁਹਾਡਾ ਮੇਜ਼ਬਾਨ ਅਬਦੁਲ ਵਾਹਿਦ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਹੀ ਬੈੱਲ ਆਈਕਨ ਨੂੰ ਕਰੋ ਓਕੇ। ਦੋਸਤੋ, ਤਾਂ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ, ਤੁਸੀਂ ਉਹ ਵੀਡੀਓ ਵੇਖੋ ਸਭ ਤੋਂ ਪਹਿਲੇ। ਦੋਸਤੋ, ਮਾਸ਼ਾਅੱਲਾ ਇੱਕ ਬੜਾ ਅੱਛਾ ਰਕਬਾ ਲੈ ਕੇ ਹਾਜ਼ਰ ਹੋਏ ਹਾਂ, ਉਮੀਦ ਕਰਾਂਗਾ ਤੁਹਾਨੂੰ ਬੜਾ ਪਸੰਦ ਆਵੇਗਾ। ਦੋਸਤੋ, ਬੜੇ ਦੋਸਤ ਕਹਿੰਦੇ ਕਿ ਸਸਤਾ ਰਕਬਾ ਲੈਣਾ ਹੈ ਬਾਬਰਨਗਰ ਦੇ ਏਰੀਏ ਵਿੱਚ, ਸਸਤਾ ਰਕਬਾ। ਦੋਸਤੋ, ਜ਼ਿਲ੍ਹਾ ਬਾਬਰਨਗਰ, ਤਹਿਸੀਲ ਵੀ ਬਾਬਰਨਗਰ, ਸਿਰਫ 4-5 ਕਿਲੋਮੀਟਰ ਫਾਸਲਾ ਬਾਬਰਨਗਰ ਸ਼ਹਿਰ ਤੋਂ। ਦੋਸਤੋ, ਬੜੀ ਅੱਛੀ ਲੋਕੇਸ਼ਨ ਹੈ ਅਤੇ ਇੰਤਹਾਈ ਸਸਤਾ ਰਕਬਾ। ਦੋਸਤੋ, ਸਿਰਫ ਮਾਲਕ ਨੇ ਦਾ 6 ਲੱਖ ਰੁਪਇਆ ਕਿੱਲੇ ਦਾ ਮੰਗਿਆ ਹੈ, 6 ਲੱਖ ਰੁਪਇਆ ਕਿੱਲੇ ਦਾ, ਜਿਹਦੇ ਵਿੱਚੋਂ ਪਿਆਰ ਮੁਹੱਬਤ ਵੀ ਹੋ ਜਾਏਗੀ। ਦੋਸਤੋ, ਨੰਬਰ ਡਰੈਕਟ ਹੁੰਦਾ ਡੀਲਰ ਦਾ, ਦੋਸਤੋ ਨੰਬਰ ਮਾਲਕ ਦਾ ਨਹੀਂ ਹੁੰਦਾ ਹੈਗਾ, ਕਿਉਂਕਿ ਮਾਲਕ ਕਿਸੇ ਨਾਲ ਰਾਬਤਾ ਨਹੀਂ ਕਰਦੇ, ਕਿਸੇ ਦਾ ਫੋਨ ਕੋਈ ਨਹੀਂ ਸੁਣਦੇ ਹੈਗੇ, ਸਿਰਫ ਉਹਨਾਂ ਨੇ ਜ਼ੁੰਮੇ ਲਾਇਆ ਦਾ ਡੀਲਰ ਦੇ। ਦੋਸਤੋ, ਮੈਂ ਹਾਂ ਯੂਟਿਊਬਰ, ਮੈਂ ਮੂਵੀ ਸਿਰਫ ਬਣਾ ਕੇ ਯੂਟਿਊਬ 'ਤੇ ਅਪਲੋਡ ਕਰਨੀ ਹੈ, ਤੁਸੀਂ ਗੱਲਬਾਤ ਕਰਨੀ ਹੈ ਡਾਇਰੈਕਟ ਡੀਲਰ ਨਾਲ। ਦੋਸਤੋ, ਡੀਲਰ ਦਾ ਨੰਬਰ ਦੱਸਾਂਗਾ ਮੈਂ ਤੁਹਾਨੂੰ, ਦੋਸਤੋ ਰਕਬਾ ਦਿਖਾਵਾਂਗਾ ਮੈਂ, ਉਸ ਤੋਂ ਬਾਅਦ ਤੁਹਾਨੂੰ ਮੈਂ ਨੰਬਰ ਦਿਆਂਗਾ ਡੀਲਰ ਦਾ, ਤੁਸੀਂ ਉਹਨਾਂ ਨਾਲ ਰਾਬਤਾ ਕਰ ਸਕਦੇ। ਦੋਸਤੋ, ਤਿੰਨਾਂ ਬੰਦੇ ਦੇ ਨਾਂ ਹੈ, ਰਕਬਾ, ਰਜਿਸਟਰੀ, ਇੰਤਕਾਲ, ਹਰ ਚੀਜ਼ ਮੌਕੇ 'ਤੇ। ਰਜਿਸਟਰੀ ਲੈ ਲਓ, ਇੰਤਕਾਲ ਲੈ ਲਓ, ਆਪਣੀ ਮਰਜ਼ੀ, ਹਰ ਚੀਜ਼ ਮੌਕੇ 'ਤੇ। 150 ਕਿੱਲੇ ਦਾ ਇਕੱਠਾ ਪਲਾਟ, ਦੋਸਤੋ ਮਾਸ਼ਾਅੱਲਾ 150 ਕਿੱਲੇ ਦਾ ਇਕੱਠਾ ਪਲਾਟ। ਦੋਸਤੋ, ਇੰਤਹਾਈ ਅੱਛਾ ਰਕਬਾ, ਤਾਂ ਦੋਸਤੋ ਤੁਹਾਡੇ ਇਨਸ਼ਾਅੱਲਾ ਬੜਾ ਪਸੰਦ ਆਵੇਗਾ। ਇਹ ਵੇਖੋ ਦੋਸਤੋ, ਦੋਸਤੋ ਇਹ ਰਕਬਾ 150 ਕਿੱਲੇ ਦਾ ਇਕੱਠਾ ਪਲਾਟ ਹੈ, 150 ਕਿੱਲੇ ਦਾ, ਇੱਕੋ ਜਗ੍ਹਾ 'ਤੇ, ਬਾਬਰਨਗਰ ਸ਼ਹਿਰ ਤੋਂ ਤਕਰੀਬਨ ਕੋਈ 4-5 ਕਿਲੋਮੀਟਰ ਫਾਸਲਾ ਹੈਗਾ। ਦੋਸਤੋ, ਨੰਬਰ ਦਿਆਂਗਾ ਮੈਂ ਡੀਲਰ ਦਾ, 0300-945-3052, 0300-945-3052, 0300-945-3052। ਦੋਸਤੋ, ਨੰਬਰ ਡੀਲਰ ਦਾ ਹੈ। ਦੋਸਤੋ, ਆਪਾਂ ਜਿਹੜੀ ਗੱਲਬਾਤ ਕਰਨੀ ਡੀਲਰ ਨਾਲ ਕਰਨੀ ਹੈ, ਮਾਲਕ ਨੇ ਜ਼ਿੰਮੇ ਲਾਇਆ ਡੀਲਰ ਦੇ। ਦੋਸਤੋ, ਮਾਲਕ ਨੇ ਖੁਦ ਕਿਸੇ ਨਾਲ ਕਾਲ 'ਤੇ ਗੱਲਬਾਤ ਕੋਈ ਨਹੀਂ ਕਰਨੀ ਹੈਗੀ, ਜਿਹੜਾ ਬੰਦਾ ਮੌਕੇ 'ਤੇ ਆਵੇਗਾ ਉਹਦੀ ਮਾਲਕ ਨਾਲ ਮੁਲਾਕਾਤ ਹੋਵੇਗੀ। ਦੋਸਤੋ, ਚੰਗੇ ਰਕਬੇ ਦਾ ਚੰਗਾ ਮੁੱਲ ਹੁੰਦਾ ਹੈ, ਜੇ ਰਕਬਾ ਮਾੜਾ ਹਲਕਾ ਹੋਵੇ ਉਹਦਾ ਮੁੱਲ ਘੱਟ ਹੁੰਦਾ ਹੈ। ਦੋਸਤੋ, ਜ਼ਮੀਨ ਹਲਕਾ ਫੁਲਕਾ ਕਲਰ ਹੈ, ਜ਼ਮੀਨ ਕਲਰ ਵਾਲੀ ਹਲਕਾ ਫੁਲਕਾ। ਦੋਸਤੋ, ਇਸ ਵਾਸਤੇ ਇਹਦਾ 6 ਲੱਖ ਰੁਪਇਆ ਫੀ ਏਕੜ ਦਾ ਮੁੱਲ, ਜਿਹਦੇ ਵਿੱਚੋਂ ਪਿਆਰ ਮੁਹੱਬਤ ਹੋ ਜਾਏਗਾ। ਦੋਸਤੋ, ਰੇਟ ਪੱਕਾ ਨਹੀਂ ਹੁੰਦਾ ਹੈਗਾ, ਕਿ ਦੋਸਤ ਘਬਰਾ ਜਾਂਦੇ ਨੇ, ਕਮੈਂਟ ਕਰਦੇ ਰੇਟ ਬੜਾ ਹੈ। ਦੋਸਤੋ, ਵਿੱਚੋਂ ਪਿਆਰ ਮੁਹੱਬਤ ਹੋ ਜਾਂਦੀ ਹੁੰਦੀ ਹੈ, ਰੇਟ ਪੱਕਾ ਕਿਸੇ ਜ਼ਮੀਨ ਦਾ ਨਹੀਂ ਹੁੰਦਾ, ਵੱਧ ਮੁੱਲ ਮੰਗਣਾ ਮਾਲਕ ਦਾ ਹੱਕ ਹੁੰਦਾ ਹੈ। ਦੋਸਤੋ, 6 ਲੱਖ ਰੁਪਇਆ ਮੰਗਿਆ, ਰਜਿਸਟਰੀ ਇੰਤਕਾਲ ਮੌਕੇ 'ਤੇ ਹੋਵੇਗਾ, 6 ਲੱਖ ਵਿੱਚੋਂ ਕਮੀ ਪੇਸ਼ੀ ਪਿਆਰ ਮੁਹੱਬਤ ਹੋ ਜਾਏਗਾ। ਦੋਸਤੋ, ਤਿੰਨਾਂ ਬੰਦੇ ਨਾਂ ਹੈ, ਸ਼ਹਿਰ ਤੋਂ ਮੌਜੂ ਕਿਹੜਾ ਹੈ ਜਾਂ ਕਿਹੜੀ ਹੈ, ਦੋਸਤੋ ਤੁਸੀਂ ਡੀਲਰ ਤੋਂ ਕਾਲ ਕਰਕੇ ਪੁੱਛ ਸਕਦੇ ਜੀ। ਦੋਸਤੋ, ਇਨਸ਼ਾਅੱਲਾ ਮਿਲਾਂਗੇ ਅਗਲੀ ਵੀਡੀਓ 'ਤੇ, ਖੁਦਾ ਹਾਫਿਜ਼। ਦੋਸਤੋ, ਇਹ ਮੂਵੀ ਆਪਣੇ ਇੱਕ ਦੋਸਤ ਨੇ ਆਪਾਂ ਨੂੰ ਵਟਸਐਪ ਕੀਤੀ ਸੀ, ਜਿਹਦੇ 'ਤੇ ਮੈਂ ਆਪਣੀ ਮੇਜ਼ਬਾਨੀ ਲਾ ਕੇ ਕਿਸੇ ਤਰੀਕੇ ਨਾਲ ਮੈਨੂੰ ਆਪਣੇ ਯੂਟਿਊਬ 'ਤੇ ਅਪਲੋਡ ਕੀਤੀ ਹੈ। ਦੋਸਤੋ, ਮੂਵੀ ਤੁਸੀਂ ਦੇਖੀ ਆਪਣੀ ਮੁਕੰਮਲ। ਦੋਸਤੋ, 6 ਮਹੀਨੇ ਨਹਿਰ ਦਾ ਪਾਣੀ ਹੈ, 6 ਮਹੀਨੇ ਨਹਿਰ ਦਾ ਪਾਣੀ ਹੈ, 3 ਮਾਲਕਾਂ ਦੇ ਨਾਂ ਹੈ, ਕਿਸੇ ਕਿਸਮ ਦਾ ਕੋਈ ਮਸਲਾ ਨਹੀਂ ਹੈਗਾ, ਮੌਕੇ 'ਤੇ ਰਜਿਸਟਰੀ ਇੰਤਕਾਲ ਤੁਹਾਨੂੰ ਮਿਲੇਗੀ। ਦੋਸਤੋ, ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ, ਸਾਡੀ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਦੋਸਤੋ, ਤੁਹਾਨੂੰ ਪਤਾ ਕਿ ਤੁਹਾਡੇ ਭਰਾਵਾਂ ਦੇ ਤਾਵਨ ਨਾਲ ਮੇਰਾ ਕੰਮ ਚੱਲਦਾ ਪਿਆ, ਅਤੇ ਇਨਸ਼ਾਅੱਲਾ ਚੱਲਣਾ ਵੀ ਹੈ। ਦੋਸਤੋ, ਤੁਹਾਡੇ ਭਰਾਵਾਂ ਦੀ ਬੜੀ ਸਪੋਰਟ ਹੈ। ਦੋਸਤੋ, ਤੁਹਾਡੇ ਦੁਆਵਾਂ ਮੇਰੇ ਨਾਲ ਨੇ। ਦੋਸਤੋ, ਇਨਸ਼ਾਅੱਲਾ ਅੱਲਾ ਖੈਰ ਕਰੇਗਾ। ਦੋਸਤੋ, ਦੋਸਤੋ ਇਹ ਰਕਬਾ ਜ਼ਿਲ੍ਹਾ ਬਾਬਰਨਗਰ, ਤਹਿਸੀਲ ਬਾਬਰਨਗਰ। ਦੋਸਤੋ, ਬਾਕੀ ਤੁਸੀਂ ਕਾਲ ਕਰਕੇ ਡੀਲਰ ਕੋਲ ਪੁੱਛ ਸਕਦੇ ਜੀ ਕਿ ਭਾਈ ਕਿੰਨੇ ਕਿਲੋਮੀਟਰ ਫਾਸਲਾ ਹੈਗਾ ਅਤੇ ਜਗ੍ਹਾ ਦਾ ਨਾਂ ਕੀ ਹੈ। ਦੋਸਤੋ, ਇਨਸ਼ਾਅੱਲਾ ਮਿਲਾਂਗੇ ਅਗਲੀ ਵੀਡੀਓ 'ਤੇ, ਖੁਦਾ ਹਾਫਿਜ਼। ਪਾਕਿਸਤਾਨ ਜ਼ਿੰਦਾਬਾਦ।